ਸਾਡੀਆਂ ਭੈਣਾਂ ਨੂੰ ਕਿਤੇ ਬਾਹਰ ਨਿਕਲਣਾ ਹੋਵੇ 8 ਵਜੇ ਤੋਂ ਬਾਅਦ ਤਾਂ ਸੋਚਣਾ ਪੈਂਦਾ ਆ, ਔਰ ਕਿਤੇ ਗਲਤੀ ਨਾਲ ਚੇਨ ਪਾਈ ਹੋਵੇ ਪਤਾ ਨਹੀਂ ਕਿੰਨੇ ਖੋਹ ਕੇ ਲੈ ਜਾਣੀ ਆ, ਕਿੱਥੇ ਗੋਲੀ ਚੱਲ ਜਾਣੀ ਆ, ਉੱਥੇ ਸਾਡੇ ਬੱਚਾ ਵੀ ਕੋਈ ਖੜਾ ਹੋ ਸਕਦਾ ਆ। ਇਹ ਜਿਹੜਾ ਕੰਮ ਅਸੀਂ 5 ਸਾਲ ਕਾਂਗਰਸ ਦੀ ਸਰਕਾਰ ਪਾਈ, ਉਹਦੇ ਤੋਂ ਬਾਅਦ ਆਪ ਦੀ ਸਰਕਾਰ ਬਣਾਈ, ਲੇਕਿਨ ਸਾਡਾ ਹੱਥ ਕਿਸੇ ਨੇ ਨਹੀਂ ਫੜਿਆ। ਅਤੇ ਇਹਦੀ ਪਰੇਸ਼ਾਨੀ ਕਿਹਨੂੰ ਲੈਣੀ ਪੈਂਦੀ ਆ? ਉਹ ਸਾਨੂੰ ਸਾਰਿਆਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਸਾਰਿਆਂ ਦੇ ਸਾਹ ਚਾਹੀਦੇ। ਅਗਰ ਉੱਥੇ ਮੇਰੀਆਂ ਭੈਣਾਂ ਕਹਿੰਦੀਆਂ ਕਿ 60 ਸਾਲ ਤੋਂ ਉੱਤੇ ਸਾਡੀ ਉਮਰ ਨਹੀਂ ਹੁੰਦੀ, ਅਤੇ ਇੱਥੇ ਵੀ ਤਾਂ ਮੁਸੀਬਤ ਆਉਂਦੀ ਆ, ਉਹਦਾ ਹੱਲ ਕਿੰਨੇ ਲੱਭਣਾ ਆ? ਉਹਦਾ ਹੱਲ ਸਾਨੂੰ ਸਾਰਿਆਂ ਨੂੰ ਹੀ ਲੱਭਣਾ ਪੈਣਾ ਹੈ। ਦੇਖੋ ਇਸ ਇਲਾਕੇ 'ਚ ਜਿਹੜਾ ਵੀ ਕਾਰੋਬਾਰ ਅਤੇ ਨੌਕਰੀਆਂ ਸੀਗੀਆਂ ਉਹ ਘਟਦੀਆਂ ਹੀ ਜਾ ਰਹੀਆਂ ਨੇ। ਇਹ ਕਿਉਂ ਘਟ ਰਹੀਆਂ? ਇਹ ਉਸ ਜ਼ਮਾਨੇ 'ਚ ਘਟ ਰਹੀਆਂ ਜਦੋਂ ਭਾਰਤ 'ਚ ਫੈਕਟਰੀਆਂ ਲੱਗ ਰਹੀਆਂ, ਇਨਵੈਸਟਮੈਂਟਾਂ ਆ ਰਹੀਆਂ ਅਤੇ ਨੌਕਰੀਆਂ ਵੱਧ ਰਹੀਆਂ ਨੇ। ਲੇਕਿਨ ਇੱਥੇ ਤਾਂ ਸਟੇਟ ਸਰਕਾਰ ਨੇ ਬਚਾਇਆ ਹੀ ਨਹੀਂ। ਇਹੋ ਜਿਹੀਆਂ ਹੋਰ ਵੀ ਸ਼ਾਇਦ ਕਿੱਥੋਂ ਕਿੱਥੇ ਪਹੁੰਚ ਗਿਆ, ਤਾਂ ਜਿਹੜੀਆਂ ਮੁਸ਼ਕਲਾਤਾਂ ਸਾਨੂੰ ਹੈਗੀਆਂ ਉੱਥੇ ਸਨਮਾਨ ਕਰਨ। ਸੌਰਵ ਕਪੂਰ ਜੀ, ਭਾਰਤੀ ਜਨਤਾ ਪਾਰਟੀ ਸਰਦਾਰ ਤਰਨਜੀਤ ਸਿੰਘ ਜੀ ਸੰਧੂ। ਬੀਜੇਪੀ ਕੀ ਤਰਫ ਸੇ ਯੇ ਤੋ ਮਲਿਕ ਸਾਹਿਬ ਰਾਮ ਜੀ ਜਾਣ ਦੀ ਬਹੁਤ ਬਰ ਰਹਾ ਹੈ ਸ਼ਰਮਾ ਜੀ ਕੋ ਭੇਜ ਦੇ ਪ੍ਰਤਾਪ ਜੀ ਰਾਮ ਜੀ ਸੁਰਿੰਦਰ ਸ਼ਰਮਾ। ਹਾਂਜੀ ਹੀਰੋ ਆ ਗਿਆ ਦੇਖੋ
Thank you.
ਚਲੇ ਚਲੇ ਇਹ ਗੱਡੀ ਤੋਂ ਚਲੋ।